ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਅਜੀਤ ਵੈਬ ਟੀਵੀ। ਮੈਂ ਹਾਂ ਤਰਨਜੀਤ ਕੌਰ। ਸਾਰੇ ਦੇਸ਼ ਦੇ ਵਿੱਚ ਗਣੇਸ਼ ਚਤੁਰਥੀ ਰੌਣਕਾਂ ਦੇ ਨਾਲ ਮਨਾਈ ਜਾ ਰਹੀ ਹੈ। ਸੋ ਅੱਜ ਵੀ ਅਸੀਂ ਤੁਹਾਡੇ ਸਾਹਮਣੇ ਪੇਸ਼ ਕਰ ਰਹੇ ਹਾਂ ਇੱਕ ਵਿਸ਼ੇਸ਼ ਰਿਪੋਰਟ। ਪੂਰੇ ਦੇਸ਼ ਵਿੱਚ ਇਸ ਵੇਲੇ ਗਣੇਸ਼ ਚਤੁਰਥੀ ਦੀ ਧੂਮ ਮਚੀ ਹੋਈ ਹੈ। ਗਣਪਤੀ ਬਾਪਾ ਮੋਰੀਆ ਨੂੰ ਹਰ ਕੋਈ ਆਪਣੇ ਘਰ ਲੈ ਕੇ ਜਾਣਾ ਚਾਹੁੰਦਾ ਹੈ। ਗਣੇਸ਼ ਮਹਾਰਾਜ ਜੀ ਦੀਆਂ ਮੂਰਤੀਆਂ ਬਣਾਉਣ ਵਾਲੇ ਕਾਰੀਗਰ ਵੀ ਇਸ ਵੇਲੇ ਵੱਡੇ ਪੈਮਾਨੇ ਤੇ ਇਹਨਾਂ ਮੂਰਤੀਆਂ ਦਾ ਨਿਰਮਾਣ ਕਰਨ ਵਿੱਚ ਜੁਟੇ ਹੋਏ ਨੇ। ਗਣੇਸ਼ ਮਹਾਰਾਜ ਜੀ ਦੀਆਂ ਇਹਨਾਂ ਮੂਰਤੀਆਂ ਨੂੰ ਰੰਗ ਭਰ ਰਹੇ ਨੇ ਕਾਰੀਗਰ, ਨਾ ਜਾਣੇ ਕਿੰਨੀਆਂ ਪੁਸ਼ਤਾਂ ਤੋਂ ਇਹ ਕੰਮ ਨੂੰ ਕਰ ਰਹੇ ਨੇ। ਪਰ ਦੂਜੇ ਪਾਸੇ ਦੇਖਿਆ ਜਾਵੇ ਤਾਂ ਇਹ ਕਾਰੀਗਰ ਮਿਹਨਤ ਕਰਨ ਵੀ ਕਿਉਂ ਨਾ, ਕਿਉਂਕਿ ਉਹਨਾਂ ਦੀ ਰੋਜ਼ੀ ਰੋਟੀ ਵੀ ਇਸ ਦੇ ਸਿਰ ਤੇ ਚੱਲਦੀ ਹੈ। ਯੇ ਹਮ ਬਚਪਨ ਸੇ ਜੈਸੇ ਹਮਾਰੇ ਮਾਂ ਬਾਪ ਪਰੰਪਰਾ ਹਮਾਰੀ ਬਣਾਤੀ ਆ ਰਹੀ ਹੈ, ਜੈਸੇ ਹਮਕੋ ਵੀ ਸਿਖਾਇਆ ਮਾਂ ਬਾਪ ਨੇ ਬੱਚੇ ਕੇ ਸਾਥ। ਇਹ ਕਾਰੀਗਰ ਵੱਖਰੇ ਵੱਖਰੇ ਆਉਣ ਵਾਲੇ ਤਿਉਹਾਰਾਂ ਤੋਂ ਪਹਿਲਾਂ ਹੀ ਮੂਰਤੀਆਂ ਨੂੰ ਬਣਾਉਣ ਲੱਗ ਜਾਂਦੇ ਨੇ। ਇਹਨਾਂ ਮੂਰਤੀਆਂ ਨੂੰ ਜੀ ਤੋੜ ਮਿਹਨਤ ਲਗਾ ਕੇ ਤਿਆਰ ਕੀਤਾ ਜਾਂਦਾ ਹੈ। ਆਪਣੇ ਚੌਥ ਕੇ ਲਈ ਬਣਾਈ ਹੈ ਵੀ ਜੈਸੇ ਪੂਜਾ ਆ ਰਹੀ ਹੈ, ਜੈਸੇ ਬਣਾਤੇ ਹੈ ਲੋਕ ਦੂਰ ਦੂਰ ਸੇ ਆ ਕੇ ਖਰੀਦ ਲੇਤੇ ਹੈ ਇਹਨਾਂ ਕੋ। ਇੱਕ ਸਮੇਂ ਲੱਗ ਜਾਤਾ ਹੈ, ਜੈਸੇ ਹੀ 20 ਮੂਰਤੀ ਲੈ ਕੇ ਆਤੇ ਹੈ ਇੱਕ ਮਹੀਨਾ ਲੱਗ ਜਾਤਾ ਹੈ। ਕਿ ਹਮਾਰੇ ਤੇ ਇਹ ਲੋਕ ਕਹਾਂ ਕਹਾਂ ਸੇ ਖਰੀਦਤੇ ਹੈ, ਜੈਸੇ ਲੋਕ ਆਤੇ ਹੈ ਖਰੀਦ ਲੇਤੇ ਹੈ ਔਰ ਜੈਸੇ ਹਮਾਰੇ ਕਾਰੋਬਾਰ ਚਲਤਾ ਰਹੇ ਆਗੇ ਬਣਤਾ ਰਹੇ। ਦੇਸ਼ ਭਰ ਵਿੱਚ ਅੱਜ ਸੰਗਤਾਂ ਵੱਲੋਂ ਗਣੇਸ਼ ਉਤਸਵ ਸਮਾਗਮ ਸ਼ੁਰੂ ਹੋ ਗਏ ਨੇ। ਪੰਜਾਬ ਵਿੱਚ ਵੀ ਗਣੇਸ਼ ਉਤਸਵ ਦੀਆਂ ਰੌਣਕਾਂ ਦੇਖਣ ਨੂੰ ਮਿਲ ਰਹੀਆਂ ਹੈ। ਖਬਰ ਇਹ ਸ਼ਹਿਰ ਪਟਿਆਲਾ ਦੇ ਸਮਾਨਾ ਦੀ। ਦੇਸ਼ ਭਰ ਵਿੱਚ ਅੱਜ ਤੋਂ ਗਣੇਸ਼ ਚਤੁਰਥੀ ਦੇ ਨਾਲ ਹੀ ਗਣੇਸ਼ ਉਤਸਵ ਸ਼ੁਰੂ ਹੋ ਗਏ ਨੇ। ਪਹਿਲਾਂ ਇਹ ਧਾਰਮਿਕ ਸਮਾਗਮ ਸਿਰਫ ਮਹਾਰਾਸ਼ਟਰ ਵਿੱਚ ਹੀ ਮਨਾਇਆ ਜਾਂਦਾ ਸੀ, ਪਰ ਹੁਣ ਪੰਜਾਬ ਦੇ ਹਰ ਸ਼ਹਿਰ ਵਿੱਚ ਗਣੇਸ਼ ਉਤਸਵ ਨੂੰ ਹਰੇਕ ਲੋਕ ਮਨਾਉਣ ਲੱਗੇ ਨੇ। ਪਟਿਆਲਾ ਜ਼ਿਲ੍ਹੇ ਦੇ ਇਤਿਹਾਸਿਕ ਸ਼ਹਿਰ ਸਮਾਣਾ ਵਿੱਚ ਵੀ ਗਣੇਸ਼ ਉਤਸਵ ਦਾ ਆਯੋਜਨ ਵੱਡੇ ਪੱਧਰ ਤੇ ਹੋਣ ਲੱਗਾ ਹੈ। ਸ਼ਹਿਰ ਦੇ ਡੋਗਰ ਬਾਜ਼ਾਰ, ਪੋਸਟ ਆਫਿਸ ਰੋਡ ਦੇ ਨਾਲ ਪਾਲਕੀ ਬਾਜ਼ਾਰਾਂ ਵਿੱਚ ਵੀ ਸੰਗਤਾਂ ਨੇ ਪੰਡਾਲਾਂ ਵਿੱਚ ਗਣਪਤੀ ਬੱਪਾ ਨੂੰ ਵਿਰਾਜਮਾਨ ਕੀਤਾ ਹੈ। ਸਵੇਰੇ ਹਵਨ ਯੱਗ ਦੇ ਨਾਲ ਇਹ ਸਮਾਗਮ ਸ਼ੁਰੂ ਹੋਏ ਅਤੇ ਇੱਕ ਹਫ਼ਤੇ ਤੱਕ ਇਹ ਸਮਾਗਮ ਚੱਲਣਗੇ। ਬਹੁਤ ਵਧੀਆ ਸਮਾਗਮ, 11ਵਾਂ ਸਮਾਗਮ ਸ਼ੁਰੂ ਹੋਇਆ 17 ਸਤੰਬਰ ਤੋਂ ਸ਼ੁਰੂ ਹੋ ਕੇ 25 ਸਤੰਬਰ ਤੱਕ ਇਹ ਚੱਲਣਾ। ਗੋਪਾਲ ਜੀ ਦੀ ਬਹੁਤ ਵੱਡੀ ਸੇਵਾ, ਆਪਣੇ ਸਾਥੀਆਂ ਦੇ ਨਾਲ ਮਿਲ ਕੇ ਸਾਰੇ ਸ਼ਹਿਰ ਦੇ ਵਿੱਚ ਬੜੀ ਧੂਮਧਾਮ ਦੇ ਨਾਲ ਸ਼੍ਰੀ ਗਣੇਸ਼ ਜੀ ਦਾ ਇਹ ਉਤਸਵ ਬਹੁਤ ਮਹਿਮਾਮਈ ਢੰਗ ਨਾਲ, ਬਹੁਤ ਖੁਸ਼ੀ ਦੇ ਨਾਲ ਸਾਰੇ ਸ਼ਹਿਰ ਦੇ ਸਹਿਯੋਗ ਨਾਲ ਮਨਾਇਆ ਜਾ ਰਿਹਾ। ਗਣਪਤੀ ਬੱਪਾ ਸਭ ਦੇ ਦੁੱਖਾਂ ਨੂੰ ਹਰਨ ਵਾਲੇ ਦੇਵਤਾ ਨੇ ਅਤੇ ਲੋਕ ਸ਼ਰਧਾ ਭਾਵਨਾ ਦੇ ਨਾਲ ਸ਼ੁਭ ਕੰਮ ਕਰਨ ਤੋਂ ਪਹਿਲਾਂ ਗਣਪਤੀ ਜੀ ਦੀ ਪੂਜਾ ਕਰਦੇ ਨੇ। ਏਸੀ ਅਜੀਤ ਵੈਬ ਟੀਵੀ ਵੱਲੋਂ ਤਿਆਰ ਕੀਤੀ ਗਈ ਇੱਕ ਵਿਸ਼ੇਸ਼ ਰਿਪੋਰਟ। ਇਜਾਜ਼ਤ ਦਿਓ, ਸਤਿ ਸ਼੍ਰੀ ਅਕਾਲ।